ਵੀ ਸੱਚ ਕਤਲ ਤੇਰਾ ਟੱਚ ਕਤਲ ਚੀਜ਼ਾਂ ਨਾਲ ਕਰੇ ਵੱਖੋ ਵੱਖ ਕਤਲ ਤੇਰੇ ਅੱਗੇ ਆ ਕੇ ਅਸੀਂ ਆਪ ਖੜ ਗਏ ਕਰਦੇ ਤੂੰ ਭਾਵੇਂ ਬੇਸ਼ੱਕ ਕਤਲ ਤੇਰੀ ਅੱਖ ਕਤਲ ਘਰੇ ਲੱਖ ਕਤਲ ਜਦੋਂ ਮੂਵ ਕਰੇ ਘਰੇ ਲੱਖ ਕਤਲ ਅਸਲਾ ਵੀ ਲੋੜ ਘਰੇ ਡਲ ਜਾ ਛੱਡ ਅੱਖਾਂ ਨਾਲ ਕਰਨੇ ਤੂੰ ਬਸ ਕਤਲ ਤੇਰੀ ਅੱਖ ਕਤਲ ਘਰੇ ਲੱਖ ਕਤਲ ਜਦੋਂ ਮੂਵ ਕਰੇ ਘਰੇ ਲੱਖ ਕਤਲ ਅਸਲਾ ਲੋੜ ਘਰੇ ਡਲ ਜਾ ਛੱਡ ਅੱਖਾਂ ਨਾਲ ਕਰਨੇ ਤੂੰ ਬਸ ਕਤਲ ਹੈਂਡ ਗਰਨੇਡ ਵਾਂਗੂ ਤਾੜ ਕਰੀ ਜਾਵੇ ਕਹਿ ਰਿਹਾ ਇਬਰੋ ਦੀ ਬਣੀ ਤਲਵਾਰ ਕਹੀ ਜਾਵੇ ਲੱਗੇ ਪੀਲੇ ਸੂਟ ਵਿੱਚ ਪਸਤੌਲ